ਆਪਾਂ ਨਾ ਮੁਰਗੀਆਂ ਸਾਰੀਆਂ ਖੇਤ ਵਿੱਚ ਛੱਡਤੀਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਝੋਨਾ ਵਗੈਰਾ ਆਪਾਂ ਵੱਢ ਦਿੱਤਾ ਹੈ ਅਤੇ ਕਟਰ ਵਗੈਰਾ ਵੀ ਲਾ ਦਿੱਤਾ। ਹੁਣ ਵਾਹਣ ਆਪਣੇ ਜਿਹੜੇ ਸਾਰੇ ਖਾਲੀ ਹੈਗੇ ਆ ਅਤੇ ਤੁਹਾਨੂੰ ਪਤਾ ਹੀ ਹੈ ਫੀਡ ਦਾ ਖਰਚਾ ਹੁਣ ਬਹੁਤ ਹੈਗਾ ਅਤੇ ਥੋੜ੍ਹਾ ਜਿਹਾ ਬਚ ਜੇ, ਜ਼ਿਆਦਾ ਤਾਂ ਨਹੀਂ ਬਚਦਾ। ਤਾਂ ਆਪਾਂ ਖੇਤ ਵਿੱਚ ਖੁੱਲ੍ਹੀਆਂ ਛੱਡ ਰੱਖੀਆਂ, ਦੇਖ ਸਕਦੇ ਹੋ ਦੂਰ ਦੂਰ ਤੱਕ ਜਾ ਰਹੀਆਂ। ਬਹੁਤ ਜ਼ੂਮ ਕਰਕੇ ਦਿਖਾਉਣਾ ਪੈ ਰਿਹਾ, ਬਹੁਤ ਦੂਰ ਤੱਕ ਗਈਆਂ ਸਾਰੀਆਂ ਮੁਰਗੀਆਂ ਮੁਰਗੇ। ਅਤੇ ਬਸ 3-4 ਮਹੀਨੇ ਦੀ ਹੋਣ ਵਾਲੀਆਂ, ਫਿਰ ਆਂਡੇ ਦੇਣਾ ਸ਼ੁਰੂ ਹੋ ਜਾਣਗੇ।